ਹੈਲੋ एवरीवन ਵੈਲਕਮ ਟੂ ਦਾ ਸਾਇੰਸ ਐਕਸ ਦਾ ਲੈਬ ਆਫ ਇਨੋਵੇਸ਼ਨ ਜਿਹਦੇ ਵਿੱਚ ਆਪਾਂ ਅੱਜ ਤੁਹਾਨੂੰ ਸ਼ੋਅ ਕਰ ਰਹੇ ਹਾਂ ਕਿ ਕੁਝ ਮਿਨੀ ਪ੍ਰੋਜੈਕਟ ਜੋ ਕਿ ਇਲੈਕਟ੍ਰੋਨਿਕਸ ਨਾਲ ਰਿਲੇਟਡ ਹੈ। ਤਾਂ ਸਭ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਸ਼ੋਅ ਕਰ ਰਿਹਾ ਮਿਨੀ ਫਾਇਰ ਅਲਾਰਮ ਜੋ ਕਿ ਇੱਕ ਬਹੁਤ ਹੀ ਵਧੀਆ ਇੱਕ ਐਪਲੀਕੇਸ਼ਨ ਹੈ ਜਿਹਨੂੰ ਆਪਾਂ ਕਿ ਘਰ ਵਿੱਚ ਇੰਡਸਟਰੀ ਵਿੱਚ ਫੈਕਟਰੀ ਵਿੱਚ ਕਿਤੇ ਵੀ ਯੂਜ਼ ਕਰ ਸਕਦੇ ਹਾਂ। ਇਹ ਉਹਦਾ ਇੱਕ ਛੋਟਾ ਜਿਹਾ ਡੈਮੋ ਹੈ, ਠੀਕ ਹੈ, ਜੋ ਕਿ ਤੁਸੀਂ ਦੇਖ ਸਕਦੇ ਹੋ, ਜੋ ਕਿ ਅਸੀਂ ਤੁਹਾਨੂੰ ਇੱਥੇ ਬਣਾਉਣਾ ਵੀ ਸਿਖਾਵਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਦੀ ਟੈਸਟਿੰਗ ਲੈਣੀ ਹੈ ਜੀ। ਮੈਂ ਮੈਚ ਬਾਕਸ ਨੂੰ ਜਿਵੇਂ ਗਲੋ ਕਰੂੰਗਾ ਇਹਦੇ ਮੂਰੇ ਫਾਇਰ ਆਊਗੀ ਤਾਂ ਇਹਨੇ ਬੀਪ ਕਰਨਾ ਹੈ, ਪਲੱਸ ਜੋ ਇਹਦੀ ਇੰਡੀਕੇਸ਼ਨ ਹੈ ਉਹ ਵੀ ਚੇਂਜ ਹੋਊਗੀ। ਲੈਟਸ ਸਟਾਰਟ। ਠੀਕ ਹੈ ਜੀ, ਆਪਾਂ ਫੇਰ ਤੋਂ ਇੱਕ ਵਾਰੀ ਟਰਾਈ ਕਰਦੇ ਹਾਂ।